सोन सिंह सीतल दी पुस्तक सिख राज किवें गया दा अगला हिस्सा। सिखां दे लीडरां दी गद्दारी दा सदका अंग्रेज़ां ने फेरू शहर दी लड़ाई जित लई। इस युद्ध बाबत कुछ इतिहासकारां ने अपनियां रावां इस तरह दित्तियां हन। जनरल गार्डन लिखता है, फेरू शहर दी लड़ाई बड़ियां बड़ियां लड़ाइयां चों इक सी। अंग्रेज़ां ने जिन्नियां लड़ाइयां हिंदुस्तान च लड़ियां उन्हां सारियां नालों इह सख्त लड़ी गई। कहा जाता है सिखां ने साडी मतलब अंग्रेज़ी हुकूमत हिंद नूं जड़ां तक हिला दिता सी। हवाला J.H. गॉर्डन दा पेज 143 ते। चार्ल्स गफ ते आर्थर डी इंस लिखते हैं भी कदे किसी देसी फौज ने जिहदी गिणती इन्नी घट होवे अंग्रेजी फौज का इस बहादरी नाल टाकरा नहीं सी कीता। जिहो जिहा सिखां ने जंग फेरू शहर च कीता भावें अंग्रेज़ां नूं फतेह प्राप्त हुई पर दलील इहदे उल्ट है। जे सिखां नूं इहो जिहे सेनापति मिलदे जिन्हां दी अगवाई चों अपने गुण प्रगट कर सकदे तां जंग दा नतीजा कुछ होर हुंदा। दलीलां दे बहाने इस सच्चाई नूं झूठा साबित नहीं करदे। सिखां ने इस दृढ़ भरोसे ते इस फौजी नियमां अनुसार टाकरा कीता कि सानूं हिंदुस्तान की किसी लड़ाई च इहदी मिसाल नहीं मिलदी। सिखां दी इह सफलता रणजीत सिंह दे अख्तियार कीते गए नवें जंगी ढंग दा नतीजा सी। लड़ाई दा जंगी ढंग सीखण ते समझण विच सिख बाकी सारियां देसी फौजां नालों चंगे सियाणे हन। J.M. लोडली लिखता है भी इन्हां दोहां हमलिया पिछों सिख फौज के सरदारां ते हज़ारां विसाघात करन ते भी भाव जे इन्हां दोहां लड़ाइयां च विसाघात ना करदे ते अंग्रेज़ अपना सरबंस नास तो नहीं सी बच सकते। कनिंघम लिखता है भी जे कोई आदमी सिख फौज नूं चंगी तरह लड़ाउण वाला हुंदा तां अंग्रेज़ां दा फिरोज़पुर नूं वापस मुड़ना सिखां दे हक विच फौजी विचार तो चंगा साबित हुंदा। पर दुश्मन दी फौज दे लीडर गद्दार सन, इस वास्ते निडर हो के मैदान च लड़ना चंगा सी। 1849 पन्ना 310 अंग्रेज़ी फौज नूं पहली बार बराबर दे हथियारबंद दुश्मन नाल लड़ना पिया। द सिख वार्ज सिख युद्ध पन्ने 42-43। इस सब कुछ लाल सिंह तेज सिंह आदि की गद्दारी का सदका होया। एक थान ने बार बार इतिहासकारां ते उन्हां दोहां दी करतूत नूं नशर कीता। कनिंगम कहिंदा भी तेज सिंह खालसा फौज नूं तबाह कराउणा चाहुंदा सी। मैकग्रेगर लिखदा भी सिख सरदार अपनी फौज नूं बर्बाद कराउणा चाहुंदे सी। हुण आपे फैसला कर लो कि इस लड़ाई च सिख क्यों हारे। सिख तां नस के सतलुज टप गए ते अंग्रेज़ी फौज मैदान च उसे हाल खिलरी पई रही। इस वेले अंग्रेज़ां कोलों जंगी समान मुक चुका सी, सो उन्हां मजबूरन कुछ दिन लड़ाई बंद रखी। सिख फिर दरियाओं पार फतेहगढ़ सभरावां दे मैदान च जा कट्ठे होए। ये वेख के अंग्रेज़ बड़े घबराए। उन्हां नूं डर सी भी जे सिखां ने दिल्ली तो आउंदा समान लुट लिया तां बड़ी मुश्किल बन जाएगी। सो 17 जनवरी नूं हरी स्मिथ फौज लै के लुधियाणे नूं तुर पिया। उन्हें जांदियां ही बिना गोली दागण ते धर्मकोट ते कब्ज़ा कर लिया ते 20 जनवरी नूं जगराओं दा किला भी जा मल्लिया। फेरू शहर दी लड़ाई समय सरदार रणजोर सिंह मजीठा फलौर दे किले च सी। ओह सणे फौज 10,000 लुधियाणे दे लहिंदे पासे नेड़े जा धमकिया ते कई फौजी बारकां साड़ दित्तियां। उस वेले सरदार अजीत सिंह लाडवा भी उहदे नाल सी। अंग्रेज़ी सिपाहियां ने अगों कोई हाथ ना हिलाया क्योंकि उह सिखां दा टाकरा करन दे समर्थ नहीं सन। पता नहीं क्यों बिना कारण ही रणजोर सिंह लुधियाणा छड़ के बद्दोवाला बैठा। 20 जनवरी की अद्धी रात को हरी स्मिथ ने जगराओं तो कूच किया। 21 नूं सवेरे बद्दोवाल पुजा। पता लगा रणजोर सिंह राह रोकी बैठा। हरी स्मिथ लड़ना नहीं सी चाहुंदा, सो उन्हें दक्षण के पासे चक्कर कट के लंघना चाहिया। सिखां ने अगे वध के उते हमला कर दिता। उन्हें भी मारी दे अगों टाकरा किया। थकी हुई अंग्रेज़ी फौज सिखां दे टाकरे ते खलो ना सके, छेती लुधियाने वल नस पई। इस लड़ाई च अंग्रेज़ां दे 69 आदमी मरे, 64 फट्टड़ होए, 77 गुम होए। कुछ सिपाही सिखां ने कैदी बना के जिन्हां च असिस्टेंट सर्जन बार्न ते कुछ यूरोपीन सिपाही लाहौर पहुँचा दिते। इस वेले अंग्रेज़ बड़े घबराए सी, बहुते अफसर जित दी आस ला बैठे सी। गवर्नर जनरल की घबराहट का अनुमान उहदे ऐलान तो लग सकता है, जिस चोने सिख सिपाहियों नूं फौज छड्डण उत्ते इनाम ते पेनशन देण दा इकरार कीता ते भगौड़िया नूं अंग्रेज़ी राज विच सहायता मिलण दा बचा। पोटर नामे अंग्रेज़ 1826-27 ईस्वी बंगालों तोपखाने चों कढ दिता गया। वह अपना फर्जी नाम ब्राउन रख के सिख फौज च भर्ती आ होया।
ਇੱਥੇ ਉਹ ਤੋਪਚੀ ਸੀ ਅਤੇ ਰਣਜੋਰ ਸਿੰਘ ਵਾਲੀ ਫੌਜ 'ਚ ਸੀ। ਉਹ ਲੁਧਿਆਣੇ ਅੰਗਰੇਜ਼ੀ ਫੌਜ 'ਚ ਆ ਗਿਆ ਤਾਂ ਕਿ ਆਪਣੀ ਕੌਮ ਦੀ ਕੁਝ ਸੇਵਾ ਕਰ ਸਕੇ, ਪਰ ਉਹਨੂੰ ਅੱਗੋਂ ਹੁਕਮ ਹੋਇਆ ਕਿ ਉਹ ਸਿੱਖ ਫੌਜ 'ਚ ਵਾਪਸ ਚਲਾ ਜਾਏ ਅਤੇ ਉੱਥੇ ਰਹਿ ਕੇ ਅੰਗਰੇਜ਼ਾਂ ਦੀ ਸਹਾਇਤਾ ਕਰੇ। ਅਲੀਵਾਲ ਦੀ ਲੜਾਈ 'ਚ ਉਹਨੇ ਆਪਣੀਆਂ ਚਾਰੇ ਤੋਪਾਂ ਉੱਪਰ ਨੂੰ ਮੂੰਹ ਕਰਕੇ ਬੀੜੀਆਂ, ਜਿਨ੍ਹਾਂ ਦੇ ਗੋਲੇ ਅੰਗਰੇਜ਼ਾਂ ਦੇ ਉੱਤੋਂ ਦੀ ਲੰਘ ਕੇ ਦੂਰ ਪੈਂਦੇ ਸੀ। ਅੰਤ ਉਹ ਚੌਹਾਂ ਤੋਪਾਂ ਸਣੇ ਜਾਣ ਬੁੱਝ ਕੇ ਗ੍ਰਿਫਤਾਰ ਹੋ ਗਿਆ ਅਤੇ ਅਕਬਰ ਵਾਲੇ ਫਤਿਹਗੜ੍ਹ ਸਭਰਾਵਾਂ ਕੋਲ ਅੰਗਰੇਜ਼ੀ ਕੈਂਪ 'ਚ ਲਿਆਂਦਾ ਗਿਆ। ਇੱਕ ਹੋਰ ਅੰਗਰੇਜ਼ ਸੁਲਤਾਨ ਮੁਹੰਮਦ ਨਾਮ ਰੱਖ ਕੇ, ਅਸਲੀ ਨਾਮ ਲੇਡੀ, ਅਤੇ ਇੱਕ ਹੋਰ ਬਾਇਲ ਸਿੱਖ ਫੌਜ 'ਚ ਭਰਤੀ ਹੋਏ। ਇਹਨਾਂ ਸਾਰਿਆਂ ਨੇ ਸਿੱਖਾਂ ਨਾਲ ਵਿਸਾਹਘਾਤ ਕੀਤਾ। ਬੱਦੋਵਾਲ ਦੀ ਲੜਾਈ 'ਚ ਅੰਗਰੇਜ਼ ਬੁਰੀ ਤਰ੍ਹਾਂ ਹਾਰੇ ਸਨ, ਇਸ ਕਰਕੇ ਹਰੀ ਸਮਿਥ ਦੀ ਬਹੁਤ ਬਦਨਾਮੀ ਹੋ ਰਹੀ ਸੀ। ਹਰੀ ਸਮਿਥ ਹਾਰਡਿੰਗ ਦਾ ਪੁਰਾਣਾ ਮਿੱਤਰ ਸੀ। ਉਹ ਕਿਸੇ ਬਹਾਨੇ ਆਪਣੇ ਦੋਸਤ ਦੀ ਬਦਨਾਮੀ ਧੋਣਾ ਚਾਹੁੰਦਾ ਸੀ। ਹਰੀ ਸਮਿਥ 28 ਜਨਵਰੀ ਨੂੰ ਸੱਜਣ ਸਾਹਿਬ ਫੌਜ ਲੈ ਕੇ, ਮਤਲਬ ਰਿਜ਼ਰਵ ਫੌਜ ਲੈ ਕੇ ਲੁਧਿਆਣੇ ਵੱਲੋਂ ਵਾਪਸ ਮੁੜ ਰਿਹਾ ਸੀ। ਅਲੀਵਾਲ ਦੇ ਕੋਲ ਉਹਨੂੰ ਸਿੱਖਾਂ ਦਾ ਇੱਕ ਦਸਤਾ ਨਜ਼ਰੀ ਪਿਆ, ਸ਼ਾਇਦ ਇਹ ਸਰਦਾਰ ਰਣਜੋਤ ਸਿੰਘ ਦੀ ਫੌਜ ਦਾ ਦਸਤਾ ਹੋਵੇ ਜੋ ਸਭਰਾਵਾਂ ਵੱਲੋਂ ਹਟ ਰਿਹਾ ਸੀ, ਅਤੇ ਹਰੀ ਸਮਿਥ ਨੇ ਉਹਨਾਂ ਗਿਣਤੀ ਦੇ ਸਿੱਖਾਂ ਉੱਤੇ ਸਾਰੀ ਫੌਜ ਨਾਲ ਧਾਵਾ ਬੋਲ ਦਿੱਤਾ। ਸਿੱਖ ਗਿਣਤੀ 'ਚ ਬਹੁਤ ਥੋੜ੍ਹੇ ਸਨ, ਸੋ ਮਾਮੂਲੀ ਝੜਪ ਪਿੱਛੋਂ ਦਰਿਆ ਸਤਲੁਜ ਵੱਲ ਹਟ ਗਏ। ਇੰਨੀ ਕੁ ਘਟਨਾ ਨੂੰ ਸਰਕਾਰੀ ਰਿਪੋਰਟ ਲਿਖਣ ਵਾਲਿਆਂ ਨੇ ਅਲੀਵਾਲ ਦੀ ਘਮਸਾਉਣ ਦੀ ਜੰਗ ਅਤੇ ਹਰੀ ਸਮਿਥ ਦੀ ਸ਼ਾਨਦਾਰ ਫਤਿਹ ਲਿਖ ਧਰਿਆ। ਡਾਕਟਰ ਐਂਡਰਿਊ ਐਡਮਸ ਆਪਣੀ ਪੁਸਤਕ ਵਿੱਚ ਇਹਨੂੰ ਸਿਰਫ ਚਿੱਠੀ ਪੱਤਰ ਦੀ ਲੜਾਈ ਕਹਿੰਦਾ ਹੈ। ਇਨ੍ਹਾਂ ਹੀ ਦਿਨਾਂ 'ਚ ਸਿੱਖਾਂ ਨੇ ਇੱਕ ਹੋਰ ਭੁੱਲ ਕੀਤੀ। ਰਾਜਾ ਗੁਲਾਬ ਸਿੰਘ, ਡੋਗਰੇ ਧਿਆਨ ਸਿੰਘ ਦਾ ਵੱਡਾ ਭਰਾ, ਨੂੰ ਜੰਮੂ ਤੋਂ ਬੁਲਾ ਲਿਆ। 27 ਜਨਵਰੀ ਨੂੰ 3000 ਡੋਗਰਾ ਫੌਜ ਸਣੇ ਲਾਹੌਰ ਆ ਗਿਆ। ਸਿੱਖ ਰਾਜ ਦੇ ਪੁਰਾਣੇ ਦੁਸ਼ਮਣ ਨੂੰ ਪੰਜਾਬ ਦਾ ਵਜ਼ੀਰ ਚੁੱਕ ਬਣਾਇਆ। ਉਹਦੀਆਂ ਵੀ ਚਿਰ ਦੀਆਂ ਆਸਾਂ ਨੂੰ ਫਲ ਲੱਗਣ ਦਾ ਸਮਾਂ ਆ ਗਿਆ। ਉਹ ਸਰਦਾਰ ਜਵਾਹਰ ਸਿੰਘ ਦੇ ਸਮੇਂ ਤੋਂ ਹੀ ਅੰਗਰੇਜ਼ਾਂ ਨਾਲ ਚਿੱਠੀ ਪੱਤਰ ਕਰ ਰਿਹਾ ਸੀ ਕਿ ਜੇ ਅੰਗਰੇਜ਼ ਉਹਨੂੰ ਪਹਾੜੀ ਇਲਾਕੇ ਦਾ ਸੁਤੰਤਰ ਮਹਾਰਾਜਾ ਮੰਨ ਲੈਣ ਤਾਂ ਪੰਜਾਬ ਲੈਣ 'ਚ ਅੰਗਰੇਜ਼ਾਂ ਦੀ ਮਦਦ ਕਰਨ ਨੂੰ ਤਿਆਰ ਹੈ। ਫਿਰ ਸ਼ੁਰੂ ਨਵੰਬਰ 1845 'ਚ ਉਹਨੇ ਅੰਗਰੇਜ਼ਾਂ ਵੱਲ ਆਦਮੀ ਭੇਜਿਆ ਕਿ ਸਿੱਖ ਲੜਾਈ 'ਤੇ ਤੁਲੇ ਹੋਏ ਹੈ, ਮੈਂ ਦਿਲੋਂ ਤੁਹਾਡੇ ਵੱਲ ਹਾਂ, ਲੋੜ ਪਈ 'ਤੇ ਤੁਹਾਡੀ ਮਦਦ ਕਰਾਂਗਾ। ਦੱਸੋ ਇਹੋ ਜਿਹੇ ਆਦਮੀ ਕੋਲੋਂ ਨੇਕੀ ਦੀ ਕੀ ਆਸ ਹੋ ਸਕਦੀ ਹੈ। ਚਾਰਲਸ ਗਫ ਨੇ ਇਹਦੀ ਬੜੀ ਢੁੱਕਵੀਂ ਤਸਵੀਰ ਖਿੱਚੀ ਹੈ। ਉਹ ਲਿਖਦਾ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਗੁਲਾਬ ਸਿੰਘ ਬੜਾ ਲਾਇਕ ਆਦਮੀ ਸੀ, ਜਿਹੋ ਜਿਹਾ ਉਹਦਾ ਭਰਾ ਧਿਆਨ ਸਿੰਘ ਸਿਆਣਾ ਸੀ। ਇਹ ਵੀ ਬਿਲਕੁਲ ਪ੍ਰਗਟ ਹੈ ਕਿ ਗੁਲਾਬ ਸਿੰਘ ਪੱਥਰ ਦਿਲ ਅਤੇ ਨਿੱਜੀ ਲਾਭ ਦਾ ਖਿਆਲ ਰੱਖਣ ਵਾਲਾ ਹਾਕਮ ਸੀ। ਉਹ ਇਹੋ ਜਿਹਾ ਬੰਦਾ ਸੀ ਕਿ ਜ਼ਿਮੀਂਦਾਰ ਦੀ ਆਖਰੀ ਕੌਡੀ ਵੀ ਆਪਣੀ ਜੇਬ 'ਚ ਪਾ ਲੈਂਦਾ ਅਤੇ ਵੈਰੀ ਨੂੰ ਰਾਹ 'ਚੋਂ ਕੰਡੇ ਵਾਂਗ ਕੱਢ ਦਿੰਦਾ, ਪਰ ਉਹਨੂੰ ਰਹਿਮ ਨਾ ਆਉਂਦਾ। ਜਦ ਤੱਕ ਉਹ ਕਿਸੇ ਨਾਲ ਵਫ਼ਾਦਾਰ ਰਹਿਣ 'ਚ ਆਪਣਾ ਲਾਭ ਸਮਝਦਾ, ਤਦ ਤੱਕ ਉਹਦੀ ਵਫ਼ਾਦਾਰੀ ਭਰੋਸੇਯੋਗ ਸੀ। ਉਹ ਬੁਰੀਆਂ ਖਸਲਤਾਂ ਕਈ ਦੇਸੀ ਸਰਦਾਰਾਂ 'ਚ ਸਨ, ਪਰ ਉਹਦੀਆਂ ਆਦਤਾਂ ਅਕਲ ਨੇ ਢੱਕੀਆਂ ਹੋਈਆਂ ਸੀ। ਕਿਹਾ ਜਾਂਦਾ ਉਹ ਰਹਿਮ ਅਤੇ ਖੁੱਲ੍ਹ ਦਿਲੀ ਵਾਸਤੇ ਤਿਆਰ ਹੋ ਜਾਂਦਾ। ਜੇ ਉਹ ਸੋਚਦਾ ਕਿ ਤਰਸਵਾਨ ਅਤੇ ਉਦਾਰ ਹੋਣ 'ਚ ਉਹਦਾ ਜ਼ਾਤੀ ਫਾਇਦਾ ਹੈ, ਅੰਗਰੇਜ਼ਾਂ ਨਾਲ ਵਫ਼ਾਦਾਰੀ ਉੱਤੇ ਭਰੋਸਾ ਕੀਤਾ ਜਾ ਸਕਦਾ ਸੀ, ਕਿਉਂਕਿ ਉਹ ਜਾਣਦਾ ਸੀ ਕਿ ਇਸ ਵਫ਼ਾਦਾਰੀ 'ਚ ਹੀ ਲਾਭ ਸੀ। ਵਧੇਰੇ ਦਬਾਅ ਪਾਉਣ ਨਾਲ ਉਹ ਬੇਵਫਾ ਵੀ ਹੋ ਸਕਦਾ ਸੀ। ਪੰਜਾਬ 'ਚ ਹੋਰ ਇਹੋ ਜਿਹਾ ਕੋਈ ਆਦਮੀ ਨਹੀਂ ਸੀ ਜੋ ਐਡੀ ਛੇਤੀ ਬੇਵਫਾ ਹੋ ਸਕੇ। ਮੁੱਕਦੀ ਗੱਲ ਕਿਹਾ ਜਾ ਸਕਦਾ ਹੈ ਕਿ ਉਹਦਾ ਇਹ ਕੰਮ ਕਰਨ ਦਾ ਢੰਗ ਦਾਨਾਵਾਂ ਵਰਗਾ ਸੀ, ਜਦਕਿ ਦੂਜਿਆਂ ਦਾ ਵਿਹਾਰ ਚਲਾਕੀ ਦਾ ਸੀ। ਇਸ ਕਰਨੀ ਦੇ ਮਾਲਕ ਗੁਲਾਬ ਸਿੰਘ ਨੂੰ ਪੰਜਾਬ ਦਾ ਵਜ਼ੀਰ ਬਣਾਇਆ ਗਿਆ। ਅਲੀਵਾਲ ਦੀ ਲੜਾਈ ਤੋਂ ਕੁਛ ਦਿਨ ਪਿੱਛੋਂ ਲਾਲ ਸਿੰਘ ਅਤੇ ਤੇਜ ਸਿੰਘ ਸਿੱਖ ਫੌਜ ਸਣੇ ਦਰਿਆਓਂ ਚੜ੍ਹਦੇ ਪਾਸੇ ਲੰਘ ਪਏ ਅਤੇ ਉਸ ਵੇਲੇ ਅੰਗਰੇਜ਼ਾਂ ਦੀ ਹਾਲਤ ਬੜੀ ਖਰਾਬ ਸੀ। ਉਹਨਾਂ ਕੋਲ ਜੰਗੀ ਸਮਾਨ ਕੋਈ ਨਹੀਂ ਸੀ, ਫੌਜ ਇੱਧਰ ਉੱਧਰ ਖਿਲਰੀ ਪਈ ਸੀ। ਜੇ ਸਿੱਖ ਜਰਨੈਲ ਦਿੱਲੀ ਤੋਂ ਆਉਂਦਾ ਸਮਾਨ ਲੁੱਟ ਲੈਂਦੇ, ਖਿਲਰੀ ਪੁਲਰੀ ਅੰਗਰੇਜ਼ਾਂ ਦੀ ਫੌਜ 'ਤੇ ਹਮਲਾ ਕਰ ਦਿੰਦੇ ਤਾਂ ਅੰਗਰੇਜ਼ਾਂ ਦੀ ਜ਼ਰੂਰ ਹਾਰ ਹੁੰਦੀ। ਪਰ ਇਹ ਗੱਲ ਸੀ ਜੋ ਸਿੱਖਾਂ ਦੇ ਦੇਸ ਧਰੋਈ ਜਰਨੈਲ ਨਹੀਂ ਚਾਹੁੰਦੇ ਸਨ। ਰਾਜਾ ਗੁਲਾਬ ਸਿੰਘ ਦੀ ਵਜ਼ਾਰਤ ਵੀ ਸਿੱਖਾਂ ਵਾਸਤੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਵਾਲੀ ਗੱਲ ਸੀ। ਜੇ ਉਹ ਚਾਹੁੰਦਾ ਤਾਂ ਇਸ ਲੜਾਈ ਨੂੰ ਲੰਮਾ ਕਰ ਸਕਦਾ ਸੀ, ਪਰ ਇਸ 'ਚ ਉਹਨੂੰ ਕੋਈ ਲਾਭ ਨਹੀਂ ਸੀ। ਅੰਤ ਉਹ ਸਭਰਾਵੀਂ ਪੁੱਜਾ। ਉਹਨੇ ਪਹਿਲਾਂ ਤਾਂ ਹਾਰੀ ਹੋਈ ਫੌਜ ਨੂੰ ਬੁਰਾ ਭਲਾ ਕਿਹਾ, ਉਹਨਾਂ ਬਲਵਾਨ ਗੁਆਂਢੀ ਨਾਲ ਕਿਉਂ ਲੜਾਈ ਛੇੜੀ ਹੈ, ਫਿਰ ਅੰਗਰੇਜ਼ਾਂ ਨਾਲ ਸੌਦੇਬਾਜ਼ੀ ਸ਼ੁਰੂ ਕਰਤੀ। ਗਵਰਨਰ ਜਨਰਲ ਲਈ ਵੇਖ ਕੇ ਬੜਾ ਖੁਸ਼ ਹੋਇਆ ਕਿ ਸਿੱਖ ਅਫਸਰ ਸੁਲ੍ਹਾ ਵਾਸਤੇ ਰਾਜ਼ੀ ਹੈ, ਕਿਉਂਕਿ ਉਹ ਸਮਝਦਾ ਸੀ ਕਿ ਪੰਜਾਬ ਨੂੰ ਛੇਤੀ ਨਾਲ ਫਤਿਹ ਕਰ ਲੈਣਾ ਸੌਖਾ ਨਹੀਂ, ਅਤੇ ਜੇ ਸਿੱਖਾਂ ਨੂੰ ਹੁਣ ਵੀ ਕੋਈ ਲੜਾਉਣ ਵਾਲਾ ਹੁੰਦਾ ਹੈ ਤਾਂ ਦਰਿਆਓਂ ਉਰਾਰ, ਅੰਮ੍ਰਿਤਸਰ, ਲਾਹੌਰ, ਮੁਲਤਾਨ ਆਦਿ ਕਿਲ੍ਹਿਆਂ 'ਚ ਇੱਕ ਇੱਕ ਥਾਂ ਸਿੱਖ ਜੰਮ ਕੇ ਲੜਦੇ ਤਾਂ ਇਹ ਜੰਗ ਬੜੀ ਲੰਮੀ ਹੋ ਜਾਂਦੀ ਅਤੇ ਉਹਦੇ ਨਤੀਜੇ ਬਾਬਤ ਵੀ ਕੁਝ ਕਹਿਣਾ ਔਖਾ ਹੈ।
ਬੱਦੋਵਾਲ ਦੀ ਅਧੂਰੀ ਜਿਹੀ ਫਤਿਹ ਨੇ ਹਿੰਦੁਸਤਾਨ ਦਿਆਂ ਸ਼ਾਹਜ਼ਾਦਿਆਂ ਦੇ ਦਿਮਾਗ 'ਚ ਹੋਰ ਹੀ ਖਿਆਲ ਪੈਦਾ ਕਰ ਦਿੱਤੇ ਅਤੇ ਇਸ ਲੰਮੀ ਜੰਗ ਦਾ ਅਸਰ ਹੋਣਾ ਵੀ ਜ਼ਰੂਰੀ ਸੀ। ਸਿੱਖਾਂ ਅਤੇ ਅੰਗਰੇਜ਼ਾਂ ਦੋਹਾਂ ਦੇ ਲੀਡਰ ਇਸ ਜੰਗ ਨੂੰ ਛੇਤੀ ਖਤਮ ਕਰਨਾ ਚਾਹੁੰਦੇ ਸਨ। ਸੋ ਰਾਜਾ ਗੁਲਾਬ ਸਿੰਘ ਅਤੇ ਲਾਰਡ ਹਾਰਡਿੰਗ 'ਚ ਇੱਕ ਗੁਪਤ ਸਮਝੌਤਾ ਹੋ ਗਿਆ। ਅੰਗਰੇਜ਼ਾਂ ਨੇ ਗੁਲਾਬ ਸਿੰਘ ਨੂੰ ਪਤਾ ਕਰ ਦਿੱਤਾ ਕਿ ਉਹ ਲਾਹੌਰ ਵਿੱਚ ਸਿੱਖਾਂ ਦੀ ਬਾਦਸ਼ਾਹੀ ਮੰਨਣ ਨੂੰ ਤਿਆਰ ਹਨ, ਪਰ ਸਿੱਖ ਲੀਡਰ ਪਹਿਲਾਂ ਆਪਣੀ ਫੌਜ ਨੂੰ ਬੇਹਥਿਆਰ ਕਰ ਦੇਣ। ਮਗਰ ਰਾਜੇ ਨੇ ਫੌਜ ਨਾਲ ਐਸਾ ਵਰਤਾਅ ਕਰਨ ਤੋਂ ਆਪਣੇ ਆਪ ਨੂੰ ਅਸਮਰਥ ਪ੍ਰਗਟ ਕੀਤਾ, ਕਿਉਂਕਿ ਖਾਲਸਾ ਫੌਜ ਗੁਲਾਬ ਸਿੰਘ ਉੱਤੇ ਅਤੇ ਰਣਜੀਤ ਸਿੰਘ ਅਤੇ ਹੋਰ ਸ਼ੁਭ ਚਿੰਤਕਾਂ ਉੱਤੇ ਬੜਾ ਰੋਹਬ ਰੱਖਦੀ ਸੀ। ਇਸ ਮਜਬੂਰੀ ਨੂੰ ਉਹਨੇ ਜ਼ਾਤੀ ਗਰਜ ਵਾਸਤੇ ਬੜਾ ਵਧਾ ਕੇ ਦੱਸਿਆ, ਮਗਰ ਬਦਲੇ ਹੋਏ ਹਾਲਾਤ ਵਿੱਚ ਬਰਤਾਨਵੀ ਸ਼ੋਹਰਤ ਨੂੰ ਕਾਇਮ ਰੱਖਣ ਵਾਸਤੇ ਲਾਹੌਰ ਨਾਲ ਅਹਿਦਨਾਮਾ ਕਰਨਾ ਜ਼ਰੂਰੀ ਸੀ। ਦੋਹਾਂ ਧਿਰਾਂ ਨੇ ਗੁਪਤ ਫੈਸਲਾ ਕੀਤਾ ਕਿ ਅੰਗਰੇਜ਼ ਸਿੱਖ ਫੌਜ 'ਤੇ ਹਮਲਾ ਕਰਨ ਅਤੇ ਜਦ ਉਹ ਹਾਰ ਜਾਏ ਤਾਂ ਲਾਹੌਰ ਦਰਬਾਰ ਐਲਾਨੀਆਂ ਹਾਰੀ ਹੋਈ ਫੌਜ ਨੂੰ ਕੱਢ ਦੇਵੇ। ਸਤਲੁਜ ਦੇ ਰਾਹ 'ਚ ਕੋਈ ਰੁਕਾਵਟ ਨਾ ਹੋਵੇ ਅਤੇ ਲਾਹੌਰ ਵਾਲੀ ਸੜਕ ਜੇਤੂ ਅੰਗਰੇਜ਼ਾਂ ਵਾਸਤੇ ਖੁੱਲ੍ਹੀ ਹੋਵੇ। ਇਸ ਤਰ੍ਹਾਂ ਕੂਟਨੀਤੀ ਅਤੇ ਬੇਸ਼ਰਮੀ ਦੇ ਜਾਲ 'ਚ ਫਸ ਕੇ ਸਭਰਾਵਾਂ ਦੀ ਲੜਾਈ ਲੜੀ ਗਈ। ਲੀਡਰਾਂ ਦੀ ਬਦਨੀਤੀ ਕਰਕੇ ਪਹਿਲੀਆਂ ਚਾਰ ਲੜਾਈਆਂ 'ਚ ਸਿੱਖ ਫੌਜ ਕੁਝ ਕੱਟ ਮਰੀ, ਕੁਝ ਸਿਪਾਹੀ ਫੱਟੜ ਹੋਏ, ਕੁਝ ਨੱਸ ਕੇ ਅੰਮ੍ਰਿਤਸਰ ਜਾ ਵੜੇ। ਜੋ ਬਾਕੀ ਬਚੇ ਉਹ ਮਿਲ ਮਿਲਾ ਕੇ 20,000 ਦੇ ਲਗਭਗ ਫਤਿਹਗੜ੍ਹ ਦੇ ਮੈਦਾਨ 'ਚ ਆ ਇਕੱਠੇ ਹੋਏ। ਇੱਥੇ ਦਰਿਆ ਦੇ ਖੱਬੇ ਕੰਢੇ 'ਤੇ ਸਿੱਖਾਂ ਨੇ ਕੱਚਾ ਕਿਲਾ ਬਣਾਇਆ। ਇਹ ਮੋਰਚਾ ਅੱਧੇ ਚੰਦ ਵਾਂਗ ਦਰਿਆ ਦੇ ਨਾਲ ਨਾਲ ਲੰਮਾਣ ਵਿੱਚ ਸੀ, ਜਿਹਦਾ ਵਿਚਲਾ ਹਿੱਸਾ ਦੱਖਣ ਨੂੰ ਦੁਸ਼ਮਣ ਵੱਲੇ ਉੱਭਰਵਾਂ ਸੀ। ਪਹਿਲੀਆਂ ਲੜਾਈਆਂ ਵਾਂਗ ਸਿਪਾਹੀਆਂ ਸਭ ਕੁਝ ਕੀਤਾ, ਪਰ ਜਰਨੈਲਾਂ ਕੁਛ ਵੀ ਨਾ ਕੀਤਾ। ਸਿੱਖਾਂ ਕੋਲ 200 ਜੂੰਬਰ ਕੇ 67 ਤੋਪਾਂ ਬਾਕੀ ਬਚੀਆਂ। ਜੂੰਬਰ ਕੇ ਮੋਰਚੇ ਦੇ ਅਗਲੇ ਹਿੱਸੇ 'ਚ ਦੁਸ਼ਮਣ ਵੱਲੇ ਬੀੜੇ ਸੀ। ਦੂਰ ਮਾਰੂ ਤੋਪਾਂ ਦਰਿਆ ਦੇ ਪਿਛਲੇ ਕੰਢੇ ਕੱਚਿਆਂ ਥੜਿਆਂ ਉੱਤੇ ਸਨ। ਵਿਚਕਾਰ ਬੇੜੀਆਂ ਦਾ ਪੁਲ ਬੱਧਾ ਹੋਇਆ ਸੀ, ਜਿਹਦੀ ਰਾਖੀ ਤੇਜ ਸਿੰਘ ਦੀ ਫੌਜ ਕਰ ਰਹੀ ਸੀ। ਇਸ ਤਰ੍ਹਾਂ ਮੋਰਚਾਬੰਦੀ ਕਰਕੇ ਸਿੱਖ ਮਰ ਮਿਟਣ ਦੀ ਠਾਣ ਕੇ ਅੰਗਰੇਜ਼ਾਂ ਦੀ ਉਡੀਕ ਕਰ ਰਹੇ ਸਨ। ਧੰਨਵਾਦ। ਚੱਲਦਾ